ਉੱਡਦੀ ਸਫੈਦਿਆਂ ਤੋਂ ਟਾਰ ਦਿਖਦੀ ਐਂਟੀਆਂ ਦੇ ਫੇਸ ਉੱਤੋਂ ਦੇਖ ਲਈ ਕੁੜੇ ਨੀ ਦੇਖੀ ਮਿੱਤਰਾਂ ਨਾਲ ਰੱਖੀ ਹੋਈ ਖਾਰ ਦਿਖਦੀ ਹੋ ਕਈ ਕਹਿੰਦੇ ਜੱਟ ਨਾਲ ਮਾੜੀ ਕਰਨੀ ਕਈ ਕਹਿੰਦੇ ਪੈਰ ਦੀ ਥਿਆੜੀ ਕਰਨੀ ਕਈ ਕਹਿੰਦੇ ਡਿੱਗੇ ਉੱਤੇ ਤਾੜੀ ਕਰਨੀ ਕਰਕੇ ਤਾਂ ਦੇਖਣ ਕੁੜੇ ਹੋ ਕਈ ਕਹਿੰਦੇ ਜੱਟ ਨੂੰ ਤਬਾਹ ਕਰਨਾ